بسم الله الرحمن الرحيم الحمد لله رب العالمين الرحمن الرحيم مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين بجاه محمد وآله الطيبين الطاهرين المعصومين المقربين المنتخبين المنتجبين یا رب العالمین مجلس عزا منظور و مقبول فرما میرا اللہ حاجت مند حد چاہی بیٹھن جو دعا کرے آمین آکھے دعا مستجاب فرما چاچے سردار خان دے اللہ درجات بلند فرما مجلس عزا اج کوئی مومن مریض ہے صحت یاب فرما بے اولاد ہے نیک اولاد عطا فرما بے روزگار ہے روزگار عطا فرما تنگ دست ہے حلال در اس کے کثیر عطا فرما امام العصر دا ہونے ظہور فرما مولا دی زیارت دے قابل بنا اللہم صلی اللہ علیہ وسلم تو ساں اگانے میں تھی آن دیا اسا انہی تھی آن کوئی ہک کروں آ یا اسا انہیں آنے ہیں تو یا تسا ہو رہا ہو اعوذ باللہ من الشیطان اللجیم الرجیم بسم اللہ الرحمن الرحیم جا علی مومن منافق دی پہچان الحمدللہ رب العالمین والعاقبۃ للمتقین وجنۃ للمؤمنین والنار للکافرین والمنافقین السلام تو السلام علی رسول الکریم ابی القاسم محمد صلوات اما بعد فقط قال سبحانہ تعالی فی کتابہ المجید بسم اللہ الرحمن الرحیم یا ایھا الذین آمنوا لا تخلوا شعائر اللہ صلوات اجازت ہے جناب ذکر پاک شروع بول پائے تو کچھ منٹ پڑھ سا بابا حاضری تھی گئی سورہ مائدہ دی آیت ہے ایمان اللہ دا خطاب ہے لا تخلو شعائر اللہ ایمان رکھ دائیں تا میرے شعائر دی توہین نہ کیتی کر شعائر اللہ دی توہین مت کیتی کر توہین نہیں کرنی کیا کرنی ہے وَمَنْ يُعَزَّمْ شَعَائِرَ اللَّهِ فَإِنَّهَا مِنْ تَقْوَى الْقُلُوبِ جو شاعر اللہ کی تعظیم کرے گا وہ صرف زبان کا متقی نہیں ہے دل کا بھی متقی ہے کہ جتنے بھی ہیں نا شاعر اللہ شاعر حسینیت دی حفاظت واسطے اللہ قرار دیتے ہیں شاعر حسینیت تے اٹھنا لے ہر اعتراض دا جواب ہن اگبان ہن شاعر اللہ کیڑے کیڑے
سورہ حج ان الصفا والمروہ من شعائر اللہ. اللہ دے صفا تے مروہ وی میرے شعائر وچوں ہن. سوال یہ تھیندا ہے کہ جلوس آئے آزاداری پردداراں کو نال لا کے کیوں ٹر دے ہو؟ تو میں سوال کرنا لیتے سوال کرے نا سارے پردادار ٹر دین. صفا تے مروہ دے درمیان تیرے پردادار بھج دے کیوں ہیں؟ دوسرا اعتراض ہے ساڈے تے اور اے ذہن وچ رکھا ہے سارے پر امن ہون دی ضمانت ہے پردداراں دا ساری آزاداری شریک ہونا. چونکہ جنہ پردادار جنہ دے بچے ہی نال ہوئے نا یا پردادار وہ کہیں دا نقصان نہیں کریں دے تے جڑے کلے احتجاج کرنے انہاں دے حالات ہی تہاڈے سامنے. دوسرا اعتراض تھیندا ہے شبیہات دا احترام کیوں کرے نے؟ گھوڑے دا سلام کیوں کرے؟ گھوڑا حیوان ہے ان دی تعظیم کیوں کرے نے؟ بھئی اللہ قرآن وچ آکھ ہے کہ شعائر اللہ دی تعظیم کر. اگر شعائر اللہ وچ حیوان کوئی نہیں تو میں چھوڑے نا جے ہن تو تو باز رہے. والبدن جعلناہ لکم من شعائر اللہ لکم فیہا خیرن. اللہ دے جڑے جانور قربان کریں نے اے وی میرے شاعر وچوں قربانی دے جانور بھی اللہ دے شاعر وچوں ہن. انہاں دا احترام ہے. گل رسی ہے تو ان دا احترام ہے. اگر ٹور نہیں تو پیچھے نہیں اگے ٹور. تو میرا سوال ہے علماء زمانہ تے جے کو تو قربان کریں اون دا احترام چکریں تا شرک کوئی نہیں. میں حسین دے گھوڑے دا سلام چکراں تیری توحید خطرے چ کیوں آویں دی ہے؟ اکے گھوڑاں دے پجاری بس زیادہ زحمت نہ آنے دا بول تو سب پہ ہو اتنا ہی بولین دے. بولن دے مطلب نہیں ہوندا جو بندہ ڈنڈ گھتے اتنا ہی بولین دے. جڑا سمجھین دے وہ بولین دے. گھوڑاں دے پجاری. تو میرے سوال دا جواب چلے ہو اتنا بے شک تھوڑے بیٹھے ہو. بیٹا لائف چلدی پئی ہے مجلس. تو لائف چلدی پئی ہے مجلس پتہ نہیں کہ تائیں پیغام ویسی. ہندو کیڑے جانور دے پجارین؟ گائے دے. ہر گائے دے. ہندوستان پاکستان کو اپنا دشمن ملک تصور کردا ہے. گاں پاکستان ہی چی گھڑی ہوئے تو ہندو حیا کردا ہے. علم دشمن دے ویڑے دی چھت تے لگا کھڑا ہوئے مومن حیا کردا ہے. جڑے پجاری نا ہر گاں دے نا گاں دا جڑا پجاری ہے وہ یہ نہیں بھائی اپنے علاقے چ کوئی گاں کھڑی ہے تو پجاری ہے بھائی دا کوئی نہیں. سا گھوڑے دے پجاری تا ہوں جو ہر گھوڑے کو جھکو آ ہر میری قوم دا بزرگ نہیں جوان نہیں دا سالہ دا بال گھنو تے 10 کروڑ دا گھوڑا ہوندے سامنے کھڑا ڈیکسی نہیں 10 منٹ بعد کوئی ہو جیاں گھوڑا گھن آ جڑا شکل و حسین دا لگے. حیا کرے سی تو ثابت ہویا کہ ہر گھوڑے دا شکیل بیٹا احترام اسا نہیں کریں گے. محمدی صاحب بھائی شانی صاحب ہر گھوڑے تے اعتراض دشمن کوئی نہیں.
ਟਾਂਗਾਂ ਵਾਲਿਆਂ 'ਤੇ ਕੋਈ ਨਹੀਂ, ਨੇਦੇਬਾਜ਼ੀ ਵਾਲਿਆਂ 'ਤੇ ਕੋਈ ਨਹੀਂ, ਬੂਹੇ 'ਤੇ ਘੋੜਾ ਨੱਚਦਾ ਖੜ੍ਹੇ ਇਤਰਾਜ਼ ਕੋਈ ਨਹੀਂ। ਤਕਲੀਫ ਰਹਿੰਦਾ ਹੁਸੈਨ ਦਾ ਘੋੜਾ ਤਾਂ ਪੱਤਾ ਮੈਕੂ ਹੀ ਲੱਗ ਗਏ, ਤੇਰੀ ਦੁਸ਼ਮਣੀ ਸਵਾਰੀ ਨਾਲ ਨਹੀਂ ਸਵਾਰ ਨਾਲ। ਜਵਾਬ ਮਿਲਾ ਸਵਾਰ ਨਾਲ ਰੋਲਾ ਕੋਈ ਨਹੀਂ, ਸਵਾਰੀ ਸਾਡੇ ਪਾਸੇ ਨਾ ਆਵੇ। ਤੂੰ ਮੇਰੇ ਵਤਨ ਵਾਲੇ ਵਸੇਬ ਵਾਲੇ ਇਲਾਕੇ ਵਾਲੇ, ਇਹ ਜਿਹੜਾ ਲਫ਼ਜ਼ ਮੋਮਿਨ ਹੈ ਨਾ, ਜਾਂ ਮੋਮਿਨ ਸਡਵਾਇਆ ਨਾ ਕਰੋ, ਲਫ਼ਜ਼ ਮੋਮਿਨ ਨਿਕਲਾ ਹੀ ਅਮਾਨੀ ਚੋ ਹੈ। ਅਸਲੈਨ ਉਹ ਕੈਸਾ ਮੋਮਿਨ ਹੈ ਜਿਹੜਾ ਪੁਰ ਅਮਨ ਨਹੀਂ, ਕਿਉਂਕਿ ਲਫ਼ਜ਼ ਮੋਮਿਨ ਨਿਕਲਾ ਹੀ ਅਮਾਨੀ ਚੋ। ਅਸਾਂ ਨੁਕਸਾਨ ਹੀ ਥੈਨ ਤਾਂ ਅਸਾਂ ਸਮਝੌਤਾ ਕੀਤੇ, ਅਕੀਦੇ 'ਤੇ ਨਹੀਂ ਕੀਤਾ, ਅਮਨ 'ਤੇ ਜ਼ਰੂਰ ਕੀਤੇ। ਅਸਾਂ ਚਾਹੁੰਦੇ ਹਾਂ ਕਿ ਸੁਲ੍ਹਾ ਨਾਲ ਮਾਦੀ ਸੁਲ੍ਹਾ ਨਾਲ ਵਕਤ ਗੁਜ਼ਰੇ, ਜਿਹੜੇ 'ਚ ਦੁਸ਼ਮਣੀ 'ਚ ਨਾ ਡੀਂਹੀਂ ਦਾ ਸਕੂਨ ਨਾ ਰਾਤ ਦਾ। ਤੁਸੀਂ ਚਾਹੁੰਦੇ ਹੋ ਸੁਲ੍ਹਾ ਥੀਵੇ। ਇੱਕ ਬੰਦਾ ਜੋ ਘੋੜਾ ਬਰਦਾਸ਼ਤ ਹੁਸੈਨ ਦਾ ਨਹੀਂ ਕਰਦਾ, ਉਹਦੇ ਨਾਲ ਲੜਨਾ ਜਾਂ ਸੁਲ੍ਹਾ ਕਰਨੀ? ਸੁਲ੍ਹਾ ਹੀ ਕਰਨੀ। ਸੁਲ੍ਹਾ 'ਚ ਸਾਰੀਆਂ ਗਾਲੀਆਂ ਆਪਣੀਆਂ ਨਹੀਂ ਮਨਵੇਨੀਆਂ। ਤੁਸੀਂ ਆਖੋ ਸੁਲ੍ਹਾ ਹੀ ਥੀਵੇ ਤੇ ਬਸ ਸਾਰੀਆਂ ਸਾਰੀਆਂ ਮਨੀ ਵੇਨ, ਇਹ ਕਾਰ ਹੀ ਕੋਈ ਨਹੀਂ। ਕੁਛ ਦੇਵਣਾ ਪਾਉਂਦਾ ਹੈ, ਕੁਛ ਗਿਣਨਾ ਪਾਉਂਦਾ ਹੈ, ਕੁਛ ਖੋਵਣਾ ਪਾਉਂਦਾ ਹੈ, ਕੁਛ ਪਾਵਣਾ ਪਾਉਂਦਾ, ਕੁਛ ਮੰਨਣਾ ਪਾਉਂਦਾ ਹੈ, ਕੁਛ ਮਨਾਵਣਾ ਪਾਉਂਦਾ ਹੈ। ਇੱਕ ਸੋਲੂਸ਼ਨ ਮੈਂ ਦੇਣਾ, ਇੱਕ ਤਜਵੀਜ਼ ਮੈਂ ਦੇਣਾ, ਇੱਕ ਰਾਏ ਮੈਂ ਦੇਣਾ। ਘੋੜੇ ਦਾ ਦੁਸ਼ਮਣ ਤੇਰੇ ਆਖੇ ਤੇ, ਹੁਸੈਨ ਦੀ ਆਖਰੀ ਸਵਾਰੀ ਦੀ ਛਬੀ ਮੈਂ ਛੁਣੇ ਨਾ, ਮੈਂ ਦੇ ਆਖੇ ਤੇ ਹੁਸੈਨ ਦੀ ਪਹਿਲੀ ਸਵਾਰੀ ਦਾ ਕਲਮਾ ਤੂੰ ਛੋ। ਹੁਸੈਨ ਦੀ ਪਹਿਲੀ ਸਵਾਰੀ ਘੋੜਾ ਨਹੀਂ, ਖੁਦ ਰਸੂਲ ਹੈ ਜੀ। ਬਿਸਮਿਲ੍ਲਾ। ਹੁਸੈਨ ਦੀ ਆਖਰੀ ਸਵਾਰੀ ਦੀ ਛਬੀ ਮੈਂ ਛੁਣੇ ਨਾ, ਹੁਸੈਨ ਦੀ ਪਹਿਲੀ ਸਵਾਰੀ ਦਾ ਕਲਮਾ ਤੂੰ ਛੋ। ਕਿਉਂਕਿ ਹੁਸੈਨ ਦੀ ਪਹਿਲੀ ਸਵਾਰੀ ਘੋੜਾ ਨਹੀਂ, ਹੁਸੈਨ ਦੀ ਪਹਿਲੀ ਸਵਾਰੀ ਖੁਦ ਰਸੂਲ। ਤੂੰ ਬਿਹਤਰ ਇਵੇਂ ਛਬੀਆਂ 'ਤੇ ਇਤਰਾਜ਼ ਨਾ ਕਰ, ਤੇ ਕੋ ਕਲਮਾ ਛੋੜਨਾ ਪੋਸੀ। ਬਾਤ ਸਮਝ ਆ ਰਹੀ ਹੈ ਨਹੀਂ ਆ ਰਹੀ? ਨਾ ਸਹੀ ਇਨਸਾਨ ਸੀ ਕਿ ਹੈਵਾਨ ਕੋ ਪੈ ਝੁਕ ਦੇਣ, ਇਹ ਇਨਸਾਨੀਅਤ ਦੀ ਤੌਹੀਨ ਹੈ। ਇਹ ਉਹ ਆ ਦਿਨ ਨਾ, ਮੈਂ ਤਾਂ ਨਾ ਖੜਾ, ਇਹ ਮੇਰੀ ਫਰਾਕ ਦਿੱਲੀ ਹੈ, ਜੋ ਉਹਨਾਂ ਦਾ ਇਤਰਾਜ਼ ਹੀ ਦੱਸਿਆ ਖੜਾ ਤੇ ਆਪਣਾ ਜਵਾਬ ਹੀ ਦੱਸਿਆ ਖੜਾ। ਇਨਸਾਨੀਅਤ ਦੀ ਤੌਹੀਨ ਹੈ ਵੀ ਬੰਦਾ ਹੋਵੇ ਇਨਸਾਨ ਤੇ ਝੁੱਕ ਕੇ ਹੈਵਾਨ। ਇਨਸਾਨ ਦਿਹਾੜੀ ਕਰੇ ਤਾਂ ਮਿਲਦਾ 500, 700, 800। ਇਵੇਂ ਮੈਂ ਮੁਲਤਾਨ ਵੰਜ ਬੈਠਾ, ਮੈਂ ਤਾਂ ਤੁਸੀਂ 1000 ਦਿੰਦੇ ਹੋ, ਉਹ ਪਤਾ ਨਹੀਂ ਇਹੋ ਕੁਝ। ਇਨਸਾਨ ਮਜ਼ਦੂਰੀ ਕਰੇ 5, 7, 8 ਹੱਦ 1000। ਚੋਰ ਗੋਲਣ ਵਾਸਤੇ ਕੁੱਤਾ ਆ ਵੜੇ, ਉਹਦੀਆਂ ਖਿਦਮਤਾਂ ਵੱਖਰੀਆਂ ਕਰੇ। ਤੂੰ ਕੁੱਤੇ ਦਾ ਹਯਾ ਕਰੇ ਜਿਹੜਾ ਚੋਰ ਗੋਲ ਦੇਵੇ, ਮੈਂ ਉਹ ਘੋੜੇ ਦਾ ਹਯਾ ਕਰੇ ਨਾ ਜਿਹੜਾ ਹੱਕ ਬਾਤਲ ਦਾ ਫਰਕ ਦਸਾ ਦੇਵੇ। ਤੋ ਕਿਆ ਇਨਸਾਨੀਅਤ ਇੱਕ ਵਾ ਦੇਣੀ? ਮੈਂ ਲੋਕ ਨੁਕਸਾਨ ਜਿਹੜਾ ਕਹਿੰਦੇ, ਨੁਕਸਾਨ ਕਰੇ ਉਹ ਇਨਸਾਨ ਹੈ। ਜਿੰਨਾ ਇਮਾਮ ਹੁਸੈਨ ਕੋ ਸ਼ਹੀਦ ਕੀਤੇ ਉਹ ਇਨਸਾਨ ਹੈ। ਬੋਲੋ ਅਮਤਾ ਸਭ ਅਨ ਅਕਸਰ ਹੁਮ ਯਸਮਾਉਨਾ ਓ ਯਾ ਕਲੋਨਾ ਇਨ ਹੁਮ ਇਲਾ ਕਲ ਅਨ ਆਮ ਬਲ ਹੁਮ ਅਜ਼ਲੋ ਸਬੀਲਾ। ਰਸੂਲ ਕੋ ਆਦੇ ਤੂੰ ਕਿਆ ਸਮਝੇ ਨੇ, ਇਹ ਸੁਣਦੇ ਨੇ ਜਾਂ ਸਮਝੇ ਨੇ? ਨਾ ਇਹ ਸੁਣਦੇ ਨੇ ਨਾ ਇਹ ਸਮਝੇ ਨੇ। ਕਲ ਅਨ ਆਮ ਇਹ ਤਾਂ ਜਾਨਵਰਾਂ ਜੈਨ, ਬਲ ਹੁਮ ਅਜ਼ਲੋ ਸਬੀਲਾ ਇਹ ਤਾਂ ਜਾਨਵਰਾਂ ਤੂੰ ਹੀ ਗਏ ਗੁਜ਼ਰੇ ਨੇ। ਕਿਵੇਂ ਨਹੀਂ ਸੁਣਦੇ ਮੁਰੀਦ ਖਾਨ, ਕਿਵੇਂ ਨਹੀਂ ਸਮਝੇਂਦੇ? ਫਰਮਾਇਆ ਕਿਆ ਸੁਣਦੇ ਨੇ ਕਿਆ ਸਮਝੇ ਨੇ? ਤੂੰ ਉਮਤ ਦਾ ਪਿਓ ਏ, ਇਹ ਮਾਂ ਜਿਤਨੀ ਕਦਰ ਹੀ ਤੇਰੀ ਨਹੀਂ ਕਰੇਂਦੇ।
ਮਾਂ ਕਾਨੀ ਚ ਪਿਓ ਦਾ ਨਾਂ ਤਾਂ ਦੱਸੇ ਤਾਂ ਮਨ ਵੇਨਨ, ਤੈਨੂੰ 1.25 ਲੱਖ ਚ ਅਲੀ ਦਿਖਾਏ ਨਹੀਂ ਮੰਨਦੇ। ਬਸ ਆਖਰੀ ਬਾਤ, ਚਲੋ ਸੁਣਨ ਜੋ ਪੈ ਗਏ ਤਾਂ ਚਲੋ, ਪਿਛਲਾ ਦੀ ਕਸਰ ਹੀ ਮੈਂ ਕੱਟ ਛੋੜੀ। ਘੋੜੇ ਕਹਿੰਦਾ ਮੈਂ ਕੋ ਬਿਨਾਂ ਮੁਲਕਾਂ ਦਾ ਨਹੀਂ ਪਤਾ, ਜਿਹੜੇ ਮੁਲਕ ਚ ਮੈਂ ਰਹਿਣਾ ਈ ਮੁਲਕ ਚ ਮੌਲਵੀਆਂ ਦੀਆਂ ਗੱਡੀਆਂ ਚੁਮੀਨੀਆਂ, ਮੌਲੀ ਲੂਲਾ ਲੰਘਣਾ ਹੋਵੇ ਨਾ ਤਾਂ ਉਹਦੀ ਵੀਲ ਚੇਅਰ ਦਾ ਟਾਇਰ ਹੀ ਚੁਮੀਂਦੇ। ਇੱਥਾਂ ਕੋਈ ਨਹੀਂ ਆਦਾ ਜੋ ਸ਼ਿਰਕੇ, ਜਿਹਦੇ ਪਿੱਛੋਂ ਸ਼ਰਨ ਬੰਦਾ ਵਾਜਿਬ ਨਮਾਜ਼ ਨਹੀਂ ਪੜ੍ਹ ਸਕਦਾ, ਉਹਦੀ ਵੀਲ ਚੇਅਰ ਦਾ ਟਾਇਰ ਚੁੰਮੇ ਤਾਂ ਸ਼ਿਰਕ ਕੋਈ ਨਹੀਂ। ਤੇ ਮੈਂ ਹੁਸੈਨ ਦੇ ਘੋੜੇ ਦਾ ਸਲਾਮ ਤਾਂ ਕਰਾਂ ਤਾਂ ਸ਼ਿਰਕੇ। ਯਾਦ ਰੱਖੇ ਮੇਰੇ ਸ਼ੀਆ ਸੁਨੀ ਹਜ਼ਰਾਤ, ਮੇਰੇ ਚੌਥੇ ਇਮਾਮ ਕੋ ਕਹਿ ਮੰਨ ਕੇ ਆਖਾਂ ਕਿ ਮੌਲਾ ਮੁਖਤਾਰ ਤੁਹਾਡੇ ਬਦਲੇ ਪਿਆ ਗਿੰਦੇ, ਮੁਖਤਾਰ ਤੁਹਾਡੇ ਬਦਲੇ ਪਿਆ ਗਿੰਦੇ, ਤੂੰ ਸਹੀਫਾ ਇਮਾਮਤ ਜਲਾਲਤ ਨਮੋਦਾਰ ਥਈ। ਫਰਮਾਇਆ ਵਤ ਨਾ ਕੇ ਗੁਨਹਗਾਰ ਥੀ ਸੇ, ਬਦਲਾ ਬਰਾਬਰ ਦਾ ਹੁੰਦਾ ਏ। ਤੂੰ ਮੇਰੇ ਇਮਾਮ ਜੁਮਲਾ ਯਾਕੂਤੀ ਲਬਨ ਤੂੰ ਇਰਸ਼ਾਦ ਫਰਮਾਇਆ, ਫਰਮਾਇਆ ਸਾਰੀ ਜਜ਼ੀਦੀਅਤ ਖਤਮ ਥੀ ਵਨਿਏ, ਸਾਡੇ ਇੱਕ ਘੋੜੇ ਦਾ ਬਦਲਾ ਹੀ ਨਹੀਂ, ਸਾਰੀ ਜਜ਼ੀਦੀਅਤ ਤੇ ਬਾਹਰੀ ਏ ਕਿਬਲਾ ਸਹੀ, ਇਮਾਮ ਹੁਸੈਨ ਦਾ ਇੱਕ ਘੋੜਾ। ਉਹ ਘੋੜਾ ਇੱਕ ਕਹਿੰਦਾ ਬੈਠਾ ਉੱਤੇ ਕੌਣ ਏ, ਉੱਤੇ ਤੂੰ ਕੁਰਸੀ ਦਾ ਇਤਰਾਮ ਕਰੇ ਨੇ ਜਿਹਦੇ ਤੇ ਜੱਜ ਬਾਵੇ, ਯਾਰ ਜੱਜ ਦੀ ਕੁਰਸੀ ਜੋ ਪਈ ਏ, ਜੱਜ ਭਾਈ ਉਸਨੇ ਨਾ ਹੀ ਬੈਠਾ ਹੋਵੇ ਤਾਂ ਕੋਈ ਨਹੀਂ ਬਣਦਾ, ਹਾਲਾਂਕਿ ਖਾਲੀ ਪਈ ਏ। ਤੂੰ ਕੁਰਸੀ ਦਾ ਹਯਾ ਕਰੇ ਜਿਹਦੇ ਤੇ ਦੁਨੀਆਂ ਦੀ ਅਦਾਲਤ ਦਾ ਜੱਜ ਬੈਠਾ ਹੋਵੇ, ਮੈਂ ਉਹਦਾ ਹਯਾ ਨਾ ਕਰਾਂ ਜਿਹਦੇ ਤੇ ਮਾਸ਼ਰ ਦਾ ਜੱਜ ਬੈਠਾ ਹੋ। ਘੋੜਾ ਕਹਿੰਦਾ ਹੁਸੈਨ ਘੋੜੇ ਤੇ ਬੈਠਾ ਹੋਵੇ, ਉਹ ਘੋੜੇ ਦੀ ਅਜ਼ਮਤ ਕਿਆ ਹੈ। ਸਰਕਾਰ ਮੁਸਲਿਮ ਇਬਨ ਅਕੀਲ ਦੌਰਾਨ ਖੁਤਬਾ ਇੱਕ ਜੁਮਲਾ ਇਰਸ਼ਾਦ ਫਰਮਾਇਆ ਹੈ ਜਿਹੜੇ ਮੇਰੇ ਮੌਜੂ ਨਾਲ ਮਰਬੂਤ ਥੀਂਦਾ ਪਏ। ਮੁਸਲਿਮਾਂ ਦੇ ਅਗਰ ਹਦਫ ਹਯਾਤ ਆਖਰਤ ਏ, ਮਤਮਾ ਨਜ਼ਰ ਦੁਨੀਆ ਨਹੀਂ ਜੰਨਤ ਏ। ਮੁਸਲਿਮਾਂ ਦੇ ਨੁਸਖਾ ਮੈਂ ਦੱਸੇ ਨਾ, ਇਲਾਜ ਤੂੰ ਚੱਕਰ, ਮੇਰੇ ਸਰਦਾਰ ਹੁਸੈਨ ਦੇ ਘੋੜੇ ਦੇ ਸੁੰਭਾਂ ਦੇ ਤੱਲੂ ਉੱਡਣ ਵਾਲੀ ਮਿੱਟੀ ਦੀ ਪੈਰਵੀ ਕਰ। ਹੁਸੈਨ ਦੇ ਘੋੜੇ ਦੇ ਸੁੰਭਾਂ ਦੇ ਤੱਲੂ ਉੱਡਣ ਵਾਲੀ ਮਿੱਟੀ ਜੰਨਤ ਲੈ ਵੇ ਸੀ। ਫਲਾਣੇ ਸਾਹਿਬ ਆ ਕੇ ਘੋੜੇ ਕੋ ਨਾ ਝੁਕੇ, ਫਲਾਣੇ ਆ ਕੇ ਨਹੀਂ ਹੈ ਤਾਂ ਸ਼ਿਰਕੇ। ਉਹ ਕੋਈ ਸਜਦਾ ਤਾਜ਼ੀਮੀ ਚ ਕਰੇ ਨਾ ਸ਼ਬੀਹਾਤ ਕੋ, ਸ਼ਿਰਕ ਥੀ ਵੈਂਦੇ। ਅੱਲਾਹ ਅੱਲਾਹ ਕੋ ਸਜਦੇ ਵੀ ਆ ਤਾਂ ਕਹੇ ਕੋ ਹੈ ਕੋਈ ਨਾ, ਵਾ ਤੋ ਫਰਿਸ਼ਤੇ ਮੁਸ਼ਰਕਿਨ ਜਿਹਨਾਂ ਆਦਮ ਕੋ ਸਜਦਾ ਕੀਤਾ ਹੈ। ਪੁੱਤਰਾਂ ਸਮੇਤ ਯਾਕੂਬ ਯੂਸਫ ਕੋ ਸਜਦਾ ਕੀਤੇ, ਵਾ ਤਾਂ ਮਾਜ਼ ਅੱਲਾਹ ਨਬੀ ਮੁਸ਼ਰਕੇ। ਕੋ ਬਾਤ ਸਮਝ ਆ ਰਹੀ ਹੈ ਨਹੀਂ ਆ ਰਹੀ? ਜਿਹੜੇ ਜਿਹੜੇ ਤੇ ਕੋਈ ਮਨਾ ਕੀਤਾ ਉਹਦਾ ਨਾਂ ਕਾਗਜ਼ ਤੇ ਲਿਖ ਕੇ ਮੈਂ ਕੁੜੇ, ਮੈਂ ਕੁਰਾਨ ਖੁੱਲ੍ਹੇ ਨਾ 30 ਸਿਪਾਰੇ 114 ਸੂਰਤਾਂ, ਹੁਣ ਇਹ ਥੱਕ ਪੈਣ ਮੇਰੀ ਪੂਰੀ ਥੀ ਗਈ ਹਾਜ਼ਰੀ। 30 ਸਿਪਾਰੇ 114 ਸੂਰਤਾਂ 6,666 ਆਇਆਤ, ਇੱਕ ਆਇਤ ਗਯੂਰ ਸਾਬਿਰ ਕੋ ਖੋਲ ਕੇ ਦਿਖਾ, ਜਾਂ ਆਇਤ ਵਿੱਚ ਅੱਲਾਹ ਕਹਿ ਮੁੱਲਾਂ ਦੀ ਕਸਮ ਚਾਹੀ ਹੋਵੇ, ਅੰਗਲੀ ਤੇ ਗਿਣ ਕੇ 5 ਆਯਾਤ ਕੁਰਾਨ ਵਿੱਚ ਮੈਂ ਕੱਢ ਦੇਣਾ ਜਿਹਨਾਂ ਆਯਾਤ ਹੀ ਚੱਲਾ ਅਲੀ ਦੇ ਘੋੜੇ ਦੀਆਂ ਅਦਾਵਾਂ ਦੀਆਂ ਕਸਮਾਂ ਚੱਲੀ। ਵਲ ਆਓ ਦੀ ਆਓ ਤੇ ਜ਼ਬ ਹਨ, ਫਲ ਮੂਰੀ ਆਓ ਤੇ ਕਦ ਹਨ, ਫਲ ਮੁਗੀਰ ਆਓ ਤੇ ਸੁਬ ਹਨ, ਫਸਰ ਨਾ ਬਹੀ ਨਕ ਹਨ, ਫਵਸਤ ਨਾ ਬਹੀ ਜਮ ਹਨ। ਅੱਲਾ ਦੇ ਭੱਜਦੇ ਹੋਏ ਘੋੜੇ ਦੇ ਨੱਕ ਚੋਂ ਨਿਕਲਣ ਵਾਲੇ ਸਾਹ ਦੀ ਕਸਮ,
ਸਿੰਗਾਰੀਆਂ ਵਧਾਉ ਦੇਂਦੇ ਮੈਂ ਕੂਹ ਦੀ ਕਸਮ, ਸੁਭ ਸਵੇਰੇ ਹਮਲਾ ਪਿਆ ਕਰੇਂਦੇ ਮੈਂ ਕੂਹ ਦੀ ਕਸਮ, ਭਗਦੜ ਪਿਆ ਮਚੇਂਦੇ ਮੈਂ ਕੂਹ ਦੀ ਕਸਮ, ਲਸ਼ਕਰ ਕੁਪਿਆ ਵਿੜੇਂਦੇ ਮੈਂ ਕੂਹ ਦੀ ਕਸਮ, ਤੂੰ ਆਦੇ ਅੱਲਾ ਦੀ ਕਸਮ ਹੈ ਘੋੜੇ ਕੋ ਨਾ ਝੁਕੋ, ਤੇ ਅੱਲਾ ਕਸਮਾਂ ਹੀ ਘੋੜੇ ਦੀਆਂ ਪਿਆ ਚੈਂਦੇ, ਅੱਲਾ ਕੋਈ ਤਾਂ ਰੋਕ, ਤੇ ਪਹਿਲੀ ਪਹਿਲੀ ਕਸਮ ਚਾਹੀਏ ਫੂੰਕਾਰ ਦੀ, ਇਹ ਨੱਕ ਚੋਂ ਕੱਲੀ ਸਾਹ ਨਹੀਂ ਆਉਂਦਾ ਪਾਣੀ ਵੀ ਨਿਕਲਦੇ, ਹਾਂ ਘੋੜੇ ਦੇ ਨੱਕ ਚੋਂ ਮਾਦੀ ਪਾਣੀ ਨਿਕਲਦੇ, ਪਾਣੀ ਬੰਦੇ ਦੇ ਨੱਕ ਚੋਂ ਨਿਕਲੇ ਬੰਦੇ ਕੋ ਚੰਗਾ ਨਹੀਂ ਲੱਗਦਾ, ਅੱਲਾ ਕਸਮ ਵੀ ਚਾਹੁੰਦੇ ਜੇ ਮੁੱਲਾ ਕੋ ਅੱਲਾ 14 ਦੇ ਘੋੜੇ ਦੇ ਨੱਕ ਚੋਂ ਨਿਕਲਣ ਵਾਲੇ ਪਾਣੀ ਦੇ ਬਰਾਬਰ ਨਹੀਂ ਸਮਝਦਾ, ਉਹਦੇ ਕੋਲ ਪੁੱਛਦੇ ਜ਼ੁਲ ਜਨਾਬ ਕੋ ਝੁੱਕਾ ਜਾਂ ਨਾ ਝੁੱਕਾ, ਬਾਤ ਸਮਝ ਆ ਰਹੀ ਹੈ ਨਹੀਂ? ਜਨਾਬ ਵਾਲਾ ਕੁਛ ਵੀ ਹੱਥ ਤੇ ਇਤਰਾਜ਼ ਏ ਤਵਤ ਮਸਜਿਦ ਨਗੀਆ ਕਰ, ਮਸਜਿਦ ਵੀ ਤੋਂ ਸ਼ਬੀ ਹੈ ਨਾ, ਇਹ ਉਹ ਅੱਲਾ ਦਾ ਘਰ ਹੈ ਜਿਹੜਾ ਇਬਰਾਹਿਮ ਬਣਾਇਆ, ਮਨਸੂਬ ਹੈ ਉਹ ਘਰ ਨਾਲ, ਨਗੀਆ ਕਰ ਮਸਜਿਦ, ਸ਼ਬੀਆਂ ਅੱਲਾ ਕੋ ਕਿਹੜੀਆਂ ਪਿਆਰੀਆਂ ਬਈ, ਆਮਾਲ ਦਾ ਦਾਰੋ ਮਦਾਰ ਨੀਅਤ, ਇਨਮਲ ਆਮਾਲ ਓ ਬਿਨਿਆਤ, ਮਾਫ ਕਰਨਾ ਸ਼ਬੀਨ, ਅਗਰ ਕੋਈ ਅੱਲਾ ਸਮਝ ਕੇ ਪਿਆ ਝੁਕਦਾ ਤਾਂ ਮੁਸ਼ਰਕੇ ਮੁਰਤਦ, ਬਾਤ ਸਮਝ ਆ ਰਹੀ ਨਹੀਂ? ਸਮਰ ਪੁੱਤਰ ਜੋ ਬਾਹਰ ਵੰਜ ਕੇ ਮੇਰੇ ਡਰਾਈਵਰ ਦੇ ਹੱਥ ਧੁਆਵੇ ਤਾਂ ਮੈਂ ਇਹਦੇ ਹੱਥੀ ਪਏ ਵੰਜਾ, ਚੰਗੀ ਨਹੀਂ ਵੀ ਕੀਤੀ, ਮੇਰੇ ਤਾਂ ਦਿਲ ਚ ਕਦਰ ਵਸੀ ਜਿਹੜਾ ਮੇਰੇ ਡਰਾਈਵਰ ਦਾ ਇਹਦਾ ਇਹਤਰਾਮ ਕਰੇਂਦੇ, ਬਾਤ ਸਮਝ ਆ ਰਹੀ ਹੈ ਨਹੀਂ ਆ ਰਹੀ? ਇਨਮਲ ਆਮਾਲ ਓ ਬਿਨਿਆ, ਦਾਰੋ ਮਦਾਰ ਨੀਅਤ ਤੇ, ਡਾਕਟਰ ਕੋਲ ਪੁੱਛੋ ਆਦੇ ਨਾ ਹੱਥ ਧੋਤੇ ਬਗੈਰ ਖਾਵੇ ਨਾ ਪਿਆ, ਅੰਦਰ ਜਰਾਸੀਮ ਲੱਗੇ ਹੋਏ ਸੀ ਤੇ ਬਿਮਾਰ ਸੀ ਵੈਸੇ ਤੇ ਮਰ ਵੈਸੇ, ਬਗੈਰ ਜਰਾਸੀਮ ਦੀਵਾਰ ਤੇ ਹੱਥ ਪਿਆ ਲੱਗਦਾ, ਕਿਬਲਾ ਮੰਮੀ ਦੇ ਜ਼ਮੀਨ ਤੇ ਹੱਥ ਪਿਆ ਲੱਗਦਾ, ਜਰਾਸੀਮ ਤਹਿਨ ਤੇ ਰਸੂਲ ਆਦੇ, ਅਗਰ ਰੋਟੀ ਦਾ ਲੁਕਮਾ ਨਿਵਾਲਾ ਜ਼ਮੀਨ ਤੇ ਢਹਿ ਪਏ, ਬਾਬਾ ਬਤੂਲ ਦਾ ਆਦੇ ਸਾਫ ਕਰਕੇ ਖਾਵਨ, ਉਹ ਜਿਹੜਾ ਅਨਾਜ ਦਾ ਇਹਤਰਾਮ ਕਰੇ ਸੀ ਤੇ ਬਦਨ ਦੀਆਂ ਜਿਤਨੀਆਂ ਬਿਮਾਰੀਆਂ ਹੋ ਸਨ ਦੂਰ ਕਰ ਛੋੜੇ ਸੀ, ਦਾਰੋ ਮਦਾਰ ਨੀਅਤ ਤੇ, ਇਹ ਫੁਜ਼ਲ ਹੈ ਬਦਨ ਦਾ ਬਲਗਮ, ਹੁਕਮ ਹੈ ਵੀ ਉਵੇਂ ਆਵੇ ਤਾਂ ਮਹਫੂਜ਼ ਮਕਾਮ ਤੇ ਮੁੰਤਕਿਲ ਕਰੋ, ਬੁਗਾ ਸੁੱਟੋ, ਰਸੂਲ ਦਾ ਜੋ ਨਮਾਜ਼ ਵਿੱਚ ਖੜਾ ਹੈ, ਅਗਰ ਬੇੜਾ ਹੁਣ ਸਫ਼ਰ ਕਰਕੇ ਆਇਆ ਤਾਂ ਚਲੋ ਕੁਝ ਮਿੰਟ ਪੜਾ, ਨਮਾਜ਼ ਵਿੱਚ ਖੜਾ ਹੈ, ਮਸਜਿਦ ਵਿੱਚ ਖੜਾ ਹੈ, ਮਸਜਿਦ ਔਰ ਨਮਾਜ਼ ਦੇ ਇਹਤਰਾਮ ਵਿੱਚ ਬਾਬਾ ਬਤੂਲ ਦਾ ਆਦੇ ਸ਼ਿਫਾ ਸਮਝ ਕੇ ਨਿਗਲ ਵੰਜ, ਤੇਰੇ ਬਦਨ ਦੇ ਜਿਹੜੇ ਜਿਹੜੇ ਆਦਾ ਤੂੰ ਗੁਜ਼ਰਦਾ ਵੇ ਸੀ ਉਹਦੀਆਂ ਬਿਮਾਰੀਆਂ ਕੋ ਦੂਰ ਕਰੇਂਦਾ ਵੇ ਸੀ, ਕੋਈ ਨੀਅਤ ਠੀਕ ਹੋਵੇ ਤੇ ਜਿਹੜੀ ਸ਼ੈ ਬਿਮਾਰੀ ਦਿੰਦੀ ਏ ਉਹ ਸ਼ਿਫਾ ਪਈ ਦਿੰਦੀ ਏ, ਤੇ ਅੱਲਾ ਕੋ ਸ਼ਬੀਆਂ ਕਿਹੜੀਆਂ ਪਿਆਰੀਆਂ, ਉਹ ਮੂਸਾ ਦੇ ਚਿੜਾਵੇ ਕਰੇਂਦਾ ਫਿਰਾਉਨ ਦੇ ਦਰਬਾਰ ਵਿੱਚ, ਉਹ ਇੱਕ ਆਈ ਨਾ ਤਾਂ ਪਤਾ ਨਹੀਂ ਲਿਖਾ ਨਹੀਂ, ਤੇ ਚਿੜਾਵੇ ਕਰੇਂਦਾ ਮੂਸਾ ਨਬੀ ਦੇ, ਨਕਲਾਂ ਉਤਰੇਂਦਾ ਲਸ਼ਕਰ ਸਮੇਤ, ਫਿਰਾਉਨ ਗਰਕ ਥੀ ਗਿਆ, ਇਹ ਵਿੱਚ ਵੀ ਹਾ ਤੇ ਬਚ ਗਏ, ਇਹ ਜਿਵੇਂ ਕਈ ਬੰਦੇ ਬੋਲਣ ਤੂੰ ਹਾਲੇ ਤੀ ਬੱਚੇ ਬੈਠੇ, ਇਵੇਂ ਬਚ ਗਏ, ਬਚ ਗਏ, ਗਿਦਬਾਨ ਹਾ ਗੁੱਸੇ ਵਾਲਾ ਹਾ ਕਬੜੀਲ ਹਾ ਮੂਸਾ ਤੂਰ ਤੇ ਵੰਜ ਕੇ ਆਸਾ ਸੱਟ ਗਤੀ, ਤੁਸਾਂ ਤਾਂ ਆ ਕੇ ਦਿਸਦੇ ਨਹੀਂ ਵੇ ਤੇ ਅਸਾਂ ਆਪਣੇ ਆਪ ਕੋ ਡੇਗ ਕੀਤੇ, ਆਪਣਾ ਇੱਕ ਦੁਸ਼ਮਣ ਨੇ ਵੀ ਛੋੜਾ ਮੈਂ ਕਿਉਂ ਛੋੜੀ, ਫਰਮਾਇਆ ਤੂੰ ਮਖਲੂਕ ਹੈ ਮੈਂ ਖਾਲਿਕ ਹਾਂ, ਸੋਚ ਕੋਈ ਇਤਨਾ ਫਾਸਲਾ ਹੈ, ਠੀਕ ਹੈ ਤੇਰੀ ਤੌਹੀਨ ਕਰੇਂਦਾ ਹਾਂ ਲੇਕਿਨ ਬਣਦਾ ਤਾਂ ਤੇਰੀ ਸ਼ਬੀ ਹਾ ਨਾ, ਮ
ਮੈਡੀ ਗੈਰਤ ਗਵਾਰਾ ਨਹੀਂ ਕੀਤਾ, ਮੈਂ ਆਪਣੇ ਕਲੀਮ ਦੀ ਸ਼ਬੀ ਕੋ ਫਿਰਾਉਣ ਦੇ ਲਸ਼ਕਰ ਚ ਗਰਕ ਕਰਾਂ, ਫਿਰਾਉਣ ਦੇ ਲਸ਼ਕਰ ਚ ਤੌਹੀਨ ਦੀ ਨੀਅਤ ਨਾਲ ਸ਼ਬੀ ਬਣਾਉਣ ਵਾਲਾ ਫਿਰਾਉਣ ਦੇ ਲਸ਼ਕਰ ਦੇ ਵਿੱਚ ਹੋਵੇ ਬਚ ਵੈਂਦੇ। ਤੈ ਕੋ ਕਿਹੜੇ ਫਿਰਾਉਣ ਮਨਾ ਕੀਤਾ ਜੋ ਸ਼ਬੀ ਕੋ ਨਾ ਝੁਕ, ਆਪਣੇ ਆਪ ਕੋ ਆ ਕੇ ਤਕਲੀਫ ਨਾ ਲਿਓ, ਮੈਂ ਫੈਸਲਾ ਕੌਣ ਮਜਲਿਸ ਖੜਾ ਪੜਦਾ। ਤੇ ਜਿਹੜੀ ਹਜ਼ਾਰਾਂ ਦੇ ਮਜਮੇ ਚੌਕ ਦੀ ਤਕਰੀਰ ਚ ਕਰੀਂਦਾ ਨਾ, ਉਹ ਪੜਦਾ ਖੜਾ, ਪਤਾ ਨਹੀਂ ਕਿਉਂ ਖੜਾ ਪੜਦਾ, ਇਹ ਮੈਂ ਕੋਈ ਅਜੇ ਤੀ ਨਹੀਂ ਪਤਾ, ਸ਼ਾਇਦ ਅਹਿਲ ਹੋ ਸੋ ਤਾਂ ਸਾਈਆਂ ਇਹ ਜਾਰੀ ਕਰਵਾਏ। ਆਪਣੇ ਆਪ ਕੋ ਤਕਲੀਫ ਨਾ ਦਿਓ, ਅੱਲਾਹ ਬੜਾ ਨਾਰਾਜ਼ ਥੀਂਦਾ। ਕਿਹੜੇ ਨਬੀ ਕੋ ਸਟਾਨ ਹੈ ਬਾਅਦ ਚ? ਇਬਰਾਹਿਮ ਨਬੀ ਕਹਿ ਸੱਟਾ, ਨਮਰੂਦ ਕੌਣ ਆ? ਮੋਮਿਨ ਆ, ਮੁਸ਼ਰਿਕ ਆ ਨਮਰੂਦ ਸੱਟਾ। ਤੇ ਬਈ ਅਸਨੈਨ ਕੋਈ ਥੋੜੀ ਜਿਹੀ ਬਾਹ ਹੈ ਹੀ ਨਹੀਂ, ਨੌ ਮੀਲਾਂ ਚ ਲੱਕੜ ਜਮ੍ਹਾਂ ਕਰਾਈ ਗਈ ਪੂਰੇ ਮੁਲਕ ਦੀ, ਛੋਲੇ ਸ਼ਕੀਲ ਬੇਟਾ ਆਸਮਾਨ ਨਾਲ ਪੈ ਟਕਰਾ। ਕਸਰੇ ਨਮਰੂਦ ਦੀ ਆਖਰੀ ਮੰਜ਼ਲ ਤੇ ਆਖਰੀ ਛੱਤ ਤੇ ਨਮਰੂਦ ਮੁਸ਼ਰਿਕ ਮੁਰਤਦ ਦੁਸ਼ਮਨ ਖੁਦਾ ਤਮਾਸ਼ਾ ਦੇਖਣ ਵਾਸਤੇ ਗਏ। ਲੇਕਿਨ ਨਬੀ ਬਾਜ ਛੱਡਦਾ ਕਿਵੇਂ? ਉਹ ਦੌਰ ਦੇ ਨਮਰੂਦ ਤੋਂ ਗਿਣ ਕੇ ਈ ਦੌਰ ਦੇ ਨਮਰੂਦ ਤੱਕ ਹਮੇਸ਼ਾ ਤਮਾਸ਼ਾ ਦੇਖਣ ਵਾਲੇ ਸੜੇ ਨੇ, ਵਿੱਚ ਵੜਨ ਵਾਲੇ ਨਹੀਂ ਸੜੇ। ਮੁਖਤਿਆਰੋ ਝੂਲਾ ਬਣਾਇਆ ਗਿਆ ਬੇਟਾ, ਝੂਲਾ ਬਣਾਇਆ ਗਿਆ ਸਹੀ ਦਵਾਰ ਸਾਹਿਬ, ਝੂਲਾ ਬਣਾਇਆ ਗਿਆ, ਨਬੀ ਕੋ ਬੁਲਾਇਆ ਗਿਆ, ਉਹ ਤੂੰ ਤਮਾਸ਼ਾ ਖੜਾ ਦੇ ਦੇ। ਝੂਲਾ ਝੂਲੇਂਦੇ ਕਿਵੇਂ, ਰੱਸੀ ਕਟੇਂਦੇ ਕਿਵੇਂ, ਨਬੀ ਕੋ ਬਾਜ ਸਟੇਂਦੇ ਕਿਵੇਂ? ਕੱਲਾ ਸਮਰ ਬੇਟਾ ਇਹ ਨਹੀਂ ਖੜਾ, ਨਾਲ ਬੇਟੀ ਖੜੀ, ਨਮਰੂਦ ਦੀ ਧੀ, ਨਮਰੂਦ ਦੀ ਧੀ ਖੜੀ। ਤੋ ਬਾਪ ਬੇਟੀ ਦੇ ਖੜੇ ਨੇ, ਵੀ ਕਿਵੇਂ ਮਾਜਰਾ ਕਿਵੇਂ ਮੁਕੰਮਲ ਥੀਂਦੇ। ਉਹਨਾਂ ਝੂਲਾ ਝੂਲਾ ਆਉਣਾ ਸ਼ੁਰੂ ਕੀਤਾ। ਨਮਰੂਦ ਦੀ ਧੀ ਹੈ, ਮੁਸ਼ਰਿਕ ਦੀ ਧੀ ਹੈ, ਕਲਮਾ ਜੇ ਨਹੀਂ ਪੜਾ, ਨਮਾਜ਼ਾਂ ਚੋਖੀਆਂ ਪੜੀਆਂ, ਨਮਾਜ਼ ਹੀ ਉਹ ਕੰਮ ਆਉਂਦੀ ਹੈ ਜਿਹਦੇ 'ਚ ਬੰਦਾ ਪਾਕਾਂ ਨਾਲ ਮੁਖਲਿਸ ਹੋਵੇ। ਮੈਂ ਦੋ ਕਿਸਮ ਦੇ ਨਮਾਜ਼ੀ ਡਿੱਠੇ ਨੇ, ਇੱਕ ਡਿੱਠਾ ਉਹ ਹੈ ਜਿਹੜਾ ਹੁਸੈਨ ਦੇ ਪਿੱਛੋਂ ਖੜਾ ਪੜਦਾ ਹੈ, ਵਹਿੰਦਾ ਜਹੰਮ ਪੇ ਵੀ ਆ, ਉਹ ਹੈ ਜਿਹੜਾ ਖੜਾ ਯਜ਼ੀਦੀ ਫੌਜ 'ਚ ਪੜਦਾ ਉਹਨਾਂ ਦੇ ਪਿੱਛੋਂ ਖੜਾ ਹੈ, ਵਹਿੰਦਾ ਜੰਨਤ ਪੇ। ਇਮਾਮ ਹੁਸੈਨ ਦਾ ਜੇ ਕਮਰ ਬੰਦ ਲੋਟਾ ਹਾ, ਉਹ ਹੁਸੈਨ ਦੇ ਪਿੱਛੋਂ ਨਮਾਜ਼ਾਂ ਪੜੀਆਂ। ਹੋਰ ਕਿਹੜੇ ਪਾਸੇ ਆ? ਹੋਰ ਉੱਥਾਂ ਯਜ਼ੀਦ ਵਾਲੇ ਪਾਸੇ ਰਹਿ ਕੇ ਵੀ ਹੁਸੈਨ ਦਾ ਹਾ, ਇਹ ਹੁਸੈਨ ਦੇ ਪਿੱਛੋਂ ਖੜ ਕੇ ਵੀ ਹੁਸੈਨ ਦਾ ਨਾ। ਬਾਤ ਸਮਝ ਆ ਰਹੀ ਹੈ? ਨਹੀਂ ਆ ਰਹੀ ਬਈ, ਹੁਸੈਨ ਜੇ ਕਲਮਾ ਨਹੀਂ ਪੜਾ, ਨਮਾਜ਼ਾਂ ਕਿਹੜੀਆਂ ਪੜੀਆਂ? ਹਾਂ, ਨਮਾਜ਼ਾਂ ਦੇ ਮਿਆਰ ਤੇ ਅੱਲਾ ਹਿਦਾਇਤ ਦਿੰਦਾ ਤਾਂ ਸਭ ਤੋਂ ਜ਼ਿਆਦਾ ਤਾਂ ਪਹਿਲਾ ਹੱਕ ਉਹਦਾ ਬਣਦਾ ਹਾ ਜੇ 6 ਲੱਖ ਸਾਲ ਪੜੀਏ। ਹੁਣ ਇੱਥਾਂ ਨਾ ਬੋਲੇ, ਉਹਦੀ ਮਰਜ਼ੀ ਜੇ ਕੋ ਦੇ ਦੇਵੇ, ਜਿੱਥਾਂ ਦੇ ਦੇਵੇ, ਜੇ ਕੋ ਦੇ ਦੇਵੇ, ਜਿੱਥਾਂ ਦੇ ਦੇਵੇ। ਹੁਣ ਨਮਰੂਦ ਦੀ ਧੀ ਖੜੀ ਸੁਚੈਂਦੀ ਹੈ, ਮੇਰੀ ਤਕਰੀਰ ਦਾ ਆਖਰੀ ਜੁਮਲਾ, ਨਮਰੂਦ ਦੀ ਧੀ ਖੜੀ ਸੁਚੈਂਦੀ ਹੈ, ਬੇਰਿਆ ਬੇਜ਼ਰਰ ਜੀਆਂ ਆਦਮੀ ਹੈ, ਜੋ ਕੁ ਸਟੇਂਦੇ ਪੈਣ ਬਾਅਦ 'ਚ ਆਧਾ ਕਹੇ ਕੋ ਕੁਝ ਨਹੀਂ, ਬੰਦਾ ਬਹੁਤ ਚੰਗਾ ਹੈ, ਖੁਦਾ ਵੱਤ ਹੀ ਨਹੀਂ ਸਰਵੈਂ। ਬੰਦਾ ਬਹੁਤ ਚੰਗਾ ਹੈ, ਖੁਦਾ ਵੱਤ ਹੀ ਨਹੀਂ ਸਰਵੈਂਦਾ, ਬਹਿ ਪਾਸੂ ਮੈਡਾ ਪਿਓ ਏ ਸਰਵੈਂਦਾ, ਖੁਦਾ ਏ ਕੰਮ ਬੰਦਾ ਵਾਲੇ ਨਹੀਂ ਕਰੇ। ਇਤਨੇ ਤਾਈਂ ਰੱਸੀ ਕਟੀਜ ਗਈ ਨਵੀਂ ਬਾਅਦ 'ਚ। ਹੁਣ ਨਮਰੂਦ ਦੀ ਧੀ ਸੋਚੇ, ਨਾ ਮੈਂ ਉਹ ਕੋ ਬਚਾ ਸਕਦੀ ਹਾਂ, ਨਾ ਮੈਂ ਇਹ ਕੋ ਸਮਝਾ ਸਕਦੀ ਹਾਂ,
پچھے آ دیے میں اپنے آپ تے تا اختیار رکھ دیاں ایک بے گناہ پے سڑے نن ان دی وجہ تو آپ تا بھائی چ جا سکدیاں کیا بات ہے جناب تہاڈے سنن دی شکر ہے بول پے ہاں یہ جتنا لازم میں پڑھی کھڑا نا تو اتنا لازم کوئی پڑھے تے اگو تساں نہ بولو سال دے گناہ معاف تھی ون اپنے آپ تے تا اختیار رکھ دی ہاں بے گناہ پہ سڑے نن آپ تا بھاو چ جا سکدی ہاں تو چھلانگ دیتی اس تو آ دے جڑا اپنے آپ کو تکلیف دے وے اللہ بڑا ناراض تھیندے میں لا الہ الا اللہ پڑھا محمد رسول اللہ پڑھا علی ان ولی اللہ پڑھا کعبے دا حج کرا نماز ہی پڑھا روزہ ہی رکھا زکات ہی دیواں حسین واسطے اپنے آپ کو تکلیف دیواں تو اللہ بڑا ناراض تھیندے اللہ کو آکھنا جڑی بھا اچ ڈٹھی اے نہ لا الہ الا اللہ پڑھ دیے نہ کہیں رسول دی رسالت دا اقرار کر دیے نہ کہیں کتاب تے ایمان رکھ دیے نہ احکامات تے عمل کریں دیے حق تا زیادہ این دا بندا ای کو ڈوڑی تکلیف دے بطول دی چادر تو وڈی قسم کوئی میرے عقیدے چوندی تے میں چاواں ہاں چا فرمایا جبرائیل باقی کام کار چھوڑ نمرود دی دھی نہ سمجھ میری کنیز سمجھ نمرود دی دین سمجھ میری کنیز سمجھ ملک کرنا کیا ہے بھاگلدار کرنی ہے فرمایا تو تھی گئی ہے تے وقت کیا کرنا ہے فرمایا گئی ابراہیم دی محبت چے پئی پرہیں کافوری پراں تے چا جتھا نبی حجت رسول بیٹھے جھولے چ نال ونج کے بلہا اور جھار بار آلے ابراہیم دی محبت اچ مشرک دی دھی اپنے آپ کو تکلیف دے وے نبی دے نال ونج ماوے میں حسین دی وجہ تو اپنا خون کڈا حسین دے نال معشور نہ تھیواں جلے گئے ہو نا او جتا عراق وچ جائے پر اجا تے سبزہ نہیں تھیندا ارمان ہی گل ہے پرائے نہیں اپنے اعتراض تے جڑو ہیں اپنا آدھے میں کچھ شرم آندی ہے اے شبی کو پہ جھک دین لکڑ کو پہ چم دین علم دے کپڑے کو پہ چم دین نہ میں ہر کپڑے کو چم دا نہ میں ہر لکڑ کو چم دا وزیر اعظم دے گل کپڑا ہوئے میں ہاتھ نہ لاواں وی لاکھ روپے دا بیڈ بنا پیا ہوئے مٹی لگ ونجے نا ہتھاں تے میں دھوواں حسین دے تازیے تے پئی ہوئی مٹی ہتھاں کو لگ گئی ونجے تے میں منہ تے ملاں میں ابتدا چ ایک جملہ مجاہدہ کھائی کہ شاعر حسینیت دا دفاع ہے شاعر اللہ حسین دی آزاداری تے اٹھن والے ہر اعتراض دا جواب ہے شاعر اللہ بلکہ حج دے جتنے احکامات مادی خان او ازاداری دی بقا واسطے ہیں ازاداری دی بقا واسطے ہیں ملے تے اعتراض تھی نے علم دے کپڑے کو جو چمنے اے کوئی اوہو علم ہے تازیہ دی لکڑ کو چمنے حسین ہی چے میں تازیہ دی لکڑ کو چما تا مذہب بدنام تھی نے علم دے کپڑے کو چما تا شیعت دے پلے رہن دا کچھ نہیں تیرے حج پورا نہیں تھی نا جتنے تی کھڑی دیوار کو نہ کٹے ساکو آدھے کہ غیر شیعہ لوگ کیا سوچے سن اے اپنے آپ کو کھڑے مرے نن تیرے نزدیک چنگا وہ ہے جڑا بے کو مارے میں اپنے آپ کو ہی مارا تو لگدا وتی اوہی دے منہ تے ہاں کیا سوچے سن کیا اثر ویسی کیا پیغام ویسی مسلمان سرویں دے اپنے آپ کو پورا ملن چھوڑیں دے کاندھ کو نہیں کھڑی دیوار ہے آدھی کہیں کو کچھ نہیں چپ کھڑی ہے گن گن کے کھڑے مرے نن جواب ملا میں دیوار کو نہ مرے دا
मैं तो शैतान को मरेगा, शैतान का पुत्रा ते को पत्थर दी दीवार ही शैतान नजर आंदे, मैं को आलम दे कपड़े च अब्बास नजर नहीं आ। शैतान तो ईमान है, कुल्ले ईमान तो कोई नहीं। शैतान नजर आंदा है, कुल्ले ईमान नजर नहीं है। ईमान होवे तो नजर आवे, ते को शैतान नजर आंदा है, मैं को अलम इच अब्बास नजर आंदा है, मैं को ताजी इच हुसैन नजर आंदा है, मैं को झूल इच हुसैन दा बछड़ा नजर आ। चलो मैं ज्यादा नहीं, एक जुमला मुसाहिब तो सुनो, मेंबर हवाले करा। दो शहादत लंघी हैं, घट थी तो हिक दा तो ना ही कोई नहीं चाहता। साडा रसूल हसन तो ही ज्यादा मजलूम है, मेरे को पूछो तो इमाम हुसैन तो ही हूं ज्यादा मजलूम है। हुसैन दे कातिल दा नाम चार संग ने है, अली दे कातिल दा नाम चार संग ने है, मुहम्मद ओ गरीब है जिंदे कातिल दा नाम ही नहीं चार संग ने। जिन्हें हुसैन दी धी को मारे ना चार संग ने है, जिन्हें वेड़े चाह के मुहम्मद दी धी को मारे है। तो मैं मुख्तसर जिया जुमला बेटा इको बहन ते मेंबर हवाले। हसन अमीर हुसैन गरीब, ये इकैठ हिजरी दा मुहर्रम तक कई होण नहीं, होण पुछो तो हुसैन अमीर हसन गरीब। हसन अमीर हुसैन गरीब इकैठ हिजरी तक कई, होण हसन गरीब है। यदि कबर दे चवा पासो 4.5 करोड़ बंदा खड़ के आखे हुक्म कराए खड़े हैं, वो गरीब है। गरीब तो वो है जो इशारा ही कोई न करन दे। हाँ बेशक सिंह बेशक, अल्लाह तो ज़ियारत नसीब करे। इशारा ही कोई नहीं, बल्कि हुण खड़ा नहीं कोई नहीं देंदा। अगर रोवन नहीं देंदे, मैं हुण ही साल अप्रैल च गया, खड़ा नहीं मादी कोई नहीं देंदा। अदनी में लंघे वंजो बंदा इवें लंघदा है जिवें लगदे कुछ ना हो। कंबर साहब दे बेटे गुलाम कंबर शेखपुरी उन्होंने बेटे पोस्ट की थी कि हसन अमीर क्यों है, हुसैन गरीब क्यों है। तो हर कहीं अपने रंग ही जवाब दिता, मेरे सामने पोस्ट थी तो मैं जवाब दिता। मैं कह जेंदे यतीम थे हुए पुत्र दे सर ते चाचे दा हथ होवे उको अमीरा दिन, ते जेंदी यतीम धी दे सर ते शिमर दा हथ होवे उको गरीब। जदे इजार मिले हां, मैं देखो पढ़ींदा घट ही वास्ते मैं पढ़दा पिया, इब्तदाए मजलिस से पढ़ छोड़ा। कई दफा जार मिली है ते उतने दफा मिलती रही है जितने ते जिगर बच गया। जदा मिले हजार पहले आंदा हा मां कोल, पिछे आंदा हा नाने कोल, आखरी जार मेरे वतन अले मिल गई। अज पहले आ बैठा है नाने दी कबर ते, ते कबर ते हाथ रख के आदे शिफा मंगन ना आया, अज झा मंगन आया। नाना लगा जो आवा समय से फरमाया, ए बावे मरोम दे लफ सिन फरमाया के माले की पुछ देन, ये तो मैं सुता हुआ है, मेरे डाडे दी जागीर नहीं, तेरी नानी दी मलकियत। नाना तो इंतजार करे सी आज कोई आवन डे भी। अच्छा नाना तू इतनी दुआ तो करना, मैं अम्मा ती खैर ही पहुंचा। अगे माँ की कबर दे पवानू बांदा, अजीवें सुते जीवें बाल समझे।
ਹਾਂ ਨਾ ਲਾ ਕੇ ਦੇ ਅਮਾ ਜੁਰਮ ਮੇਰਾ ਇਹੋ ਹੈ ਜੋ ਮੈਂ ਸੜਵੀਂਦਾ ਤੇਰਾ ਅਮਾ ਮੈਂ ਤੇਰਾ ਪੁੱਤਰਾ ਨਾ ਹੀ ਵਾਸਤੇ ਜ਼ਹਿਰ ਦਿੱਤੀ ਨੇ ਅਮਾ ਤੇਰੋ ਆਵਾਂ ਜਾ ਦੇਸ ਮਾ ਦੀਏ ਸਿੱਧਾ ਮੈਂ ਡੋ ਲਗਾਵੇ ਨਾਨੇ ਦਾ ਨਵਣੇ ਮਤ ਬੇਣੀ ਤੀਰ ਛਿਗਣੀਆਂ ਮਾਰੋ ਵਜਣੀ ਅਲਹਮਦੁਲਿਲਾ ਇਹ ਮਜਲੇ ਸਹੀ ਕੀ ਕਾਂ ਸੁਤਾ ਹੋ ਗਏ ਅਮਾ ਦੁਆ ਕਰ ਮੈਂ ਘਰ ਵੈਨਾ ਬੀਬੀ ਆਦੀ ਛੋੜਾਵਾਂ ਬੀਬੀਆ ਦਿਆ ਖੈ ਹੁਸੈਨ ਕੁੱਸਾ ਨਹੀਂ ਅਮਾ ਹੁਸੈਨ ਕੁੱਸਦਾ ਮਤ ਆਲੀਆ ਸੁਣ ਗਿਨੇ ਮੇਰੀਆਂ ਬੇਣੀ ਦੀਆਂ ਇਹ ਮਲ ਦੀਆਂ ਰਾਤੀਆਂ ਪਤਾ ਨੀ ਕਿਵੇਂ ਸੁੱਤੀ ਪਈ ਉਹਦੀ ਅਮਾ ਦੁਆ ਕਰ ਮੈਂ ਖੈਰੀ ਪਹੁੰਚਾ ਮੈਂ ਮੁਕਹਿੰਦਾ ਪਿਆ ਸਾਰੀ ਸ਼ਹਾਦਤ ਨਹੀਂ ਪੜਨੀ ਇੱਥੇ ਹੀ ਮੁਕਹਿੰਦਾ ਪਿਆ ਦੀਵਾਰਾਂ ਨ ਪੈਂਦਾ ਘਰ ਆਏ ਆ ਕੇ ਡਿੱਟੇ ਤਾਂ ਕਾਸਿਮ ਦੀ ਮਾਂ ਦਰਵਾਜ਼ੇ ਤੇ ਖੜ ਕੇ ਇੰਤਜ਼ਾਰ ਪਈ ਕਰੇਂਦੀ ਸਈਆ ਡਾਡੇ ਮੈਂ ਜੋ ਆਕ ਗਈਆਂ ਸਾਮ ਪੋਵੇ ਨੀਂਦਰ ਨੀ ਵੀ ਆਈ ਆਦੀ ਮੈਂ ਤਾਂ ਸੁੱਤੀਆਂ ਤੇਰੀ ਮਾਂ ਨਹੀਂ ਜਦਾ ਮੇਰੀ ਅੱਗ ਲੱਗਦੀ ਆਈ ਮੋਡਾ ਲਾ ਕੇ ਆਦੀ ਆਈ ਬੱਜੜੇ ਇਵੇਂ ਪਿਆਰੇ ਆਉਣ ਜਿਵੇਂ ਤੇ ਕੁੱਟਾ ਸਿਮ ਪਿਆਰਾ ਬਿਸਮਿਲਾ ਕਰਾ ਬਸ ਤਰ ਰਹੀ ਹੈ ਨਾ ਮੈਂ ਲੁੜ ਪੋਵੇ ਤੇ ਛੁੜੇ ਨਾ ਪਏ ਖਤਮ ਮੇਰੇ ਵਾਸਤੇ ਕਿਆ ਹੁਕਮ ਸਈਆ ਡਾਡੇ ਮੇਰੇ ਕਾਸਿਮ ਕੁਚਿਆ ਕਿ ਮੇਰੇ ਹਾਂ ਤੇ ਸਵਾ ਦੁਆ ਮੰਗਣਾ ਤੁਹਾਡੇ ਪੂਰੇ ਵਸੇ ਵਾਸਤੇ ਸ਼ੀਆ ਸੁਣੀ ਵਾਸਤੇ ਸ਼ਲ ਕਹਿੰਦੇ ਛੋਟੇ ਬਾਲ ਯਤੀਮ ਨੱਥੀ ਇਹ ਜਿਹੜੇ ਤ੍ਰੈ ਸਾਲ ਦੇ ਬਾਲ ਉਹਨੇ ਛੋਟੇ ਤ੍ਰੈ ਚਾਰ ਸਾਲਾਂ ਦਾ ਪੁੱਤਰ ਹੋਵੇ ਧੀ ਹੋਵੇ ਇਹਨਾਂ ਕੋ ਨਹੀਂ ਪਤਾ ਹੁੰਦਾ ਜੋ ਅਸਾਂ ਗਰੀਬ ਹੈ ਜਾਂ ਅਮੀਰ ਹੈ ਚਾਰ ਸਾਲਾਂ ਦੇ ਬੱਚੇ ਕੋ ਕੋਈ ਝਿਣਕ ਦੇਵੇ ਅਦੇ ਇੱਥੇ ਹੀ ਖੜ ਮੈਂ ਬਾਬਾ ਸਦੀਆਂ ਉਹ ਕੱਚੀਆ ਲਿਆ ਜੇ ਯਤੀਮ ਹੋਵੇ ਕੋਈ ਝਿਣਕ ਦੇਵੇ ਤਾਂ ਕੁਆ ਦੇ ਮਾਰ ਤੇਰਾ ਕਹਿ ਹੱਥ ਨੱਪਣੇ ਕੈਸੀ ਰੂਹਾਨੀਆ ਤੇ ਮਜ ਮਜਲੇ ਸੀ ਅਦੇ ਮਾਰ ਬੜੇ ਛੁੜਾ ਮੌਲਾ ਸੰਦੀ ਇੱਕ ਵਸੀਅਤ ਪੜ੍ਹਨੀ ਹੈ ਔਰ ਵੱਲਾਹੀ ਇੱਕ ਅਮਾਨਤ ਵਾਸਤੇ ਜਿਹੜੀ ਤੁਹਾਡੀ ਅਮਾਨਤ ਹੈ ਤੁਹਾਡਾ ਹੱਕ ਹੈ ਤੁਹਾਡੇ ਹਵਾਲੇ ਕਰਨ ਵਾਸਤੇ ਪੜਦਾ ਪਈ ਵੀਡੀਓ ਪਈ ਥੀਂਦੀ ਹੈ ਜ਼ਿੰਦਗੀ ਦਾ ਪੱਤਾ ਕੋਈ ਨਹੀਂ ਕਾਸਿਮ ਕੁਚਾ ਕੇ ਮੇਰੀ ਸੈਣ ਸੀਨੇ ਤੇ ਸਮਾਏ ਕਾਸਿਮ ਆਦੇ ਮੈਂ ਕੁ ਗਰਮ ਜਾ ਤੇ ਕਿਉਂ ਸਮਾਏ ਬੀਬੀ ਆਦੀ ਸਮ ਨਸਮ ਬਾਬੇ ਦਸੀ ਨਹੀਂ ਛੇਕੜੀ ਰਾਤ ਬਚੜੇ ਕੁਸੀ ਨੇ ਤੇ ਸਮਾਏ ਤੋ ਧੁੱਪ ਛਾਂ ਤੇ ਬਹਿ ਕੇ ਰੋਣ ਵਾਲੇ ਹਾਂ ਨਾਲ ਲਾ ਕੇ ਵਸੀਅਤਾਂ ਸ਼ੁਰੂ ਕੀਤੀਆਂ ਨੇ ਫਰਮੈਨ ਕਾਸਿਮ ਪਹਿਲੀ ਵਸੀਅਤ ਕਹਿ ਕੁਲ ਕਾਸ਼ੇ ਨ ਮੰਗੇ ਤੂੰ ਹਸਨ ਦਾ ਪੁੱਤਰ ਜਿਹੜਾ ਮੇਰੇ ਵਾਸਤੇ ਰੂਹ ਮੰਗੀ ਸਿੱਧਾ ਕਬਰ ਤੇ ਲੱਗਿਆ ਜਿਵੇਂ ਮੇਰੇ ਸੀਨੇ ਤੇ ਜ਼ਿੰਦਗੀ ਚ ਸਮਨੇ ਆ ਕੇ ਮੜੀ ਕਬਰ ਦੇ ਸਮੇ ਹੁਸੈਨ ਚਾਚੇ
ایک لفظ ہے بیٹا ایتھے چھڑے نا پیا ایں واسطے پڑھا میں چاچے کو غیر نہ سمجھے میٹے واسطے جڈا رو منگی چاچے کول ونجے نہیں کو ونجے راتی ونجے دی کے رلے ونجے نماشے ونجے بچڑے تو لے کے فرمین نہیں کو وقت آسی جڈا چاچے تو نہ ونجے کاسے ماں دے کدے نہ ونجا سیادہ دے جڈا اکبر دے حسین کٹھے بیٹھے ہوئے وقت نہ ونجے مت تیری وجہ تو اکبر کو پیار نہ کرے او میرا بجڑا تیری اپنی قسمت توڑے اکبر دا بابے دے پیار تو محروم نہ رہ Thank you.